ताजा अपडेट्स और बड़ी खबरों के लिए सब्सक्राइब करें आज प्रकाश टीवी और बेल आइकन दबाना न भूलें। मध्य प्रदेश से पंजाब में भुक्के की खेप लेकर आ रहे ट्रक चालक को खन्ना पुलिस ने पकड़ा। तस्कर से एक क्विंटल भुक्के बरामद हुई है। डीएसपी खन्ना करनाल सिंह ने बताया कि सिटी 2 थाना के एसएचओ कुलजिंदर सिंह की अगुवाई में पुलिस टीम ललहेरी रोड पर चेकिंग के दौरान मौजूद थी तो मंडी गोविंदगढ़ से ट्रक आटा दिखाई दिया। शक होने पर ट्रक को रोककर तलाशी ली गई तो उसमें एक क्विंटल से भी ज्यादा भुक्के बरामद हुई है। पुलिस ने ट्रक चालक को गिरफ्तार करके पूछताछ जारी कर दी है जिसमें अहम खुलासे होने की संभावना है।
कभी आपने भूतों से बात की है या कभी किसी कब्रगाह में जाकर लगा हो कि यार कोई आत्मा दिख जाए बस, या कभी रास्ते पर चलते हुए किसी के साथ चलने का एहसास हुआ है? अरे ठहरिए तो बताती हूँ इस तरह के अजीब से सवाल पूछने की वजह। पहले इन सभी सवालों को अपने दिल में थामिए और चलिए हमारी टीम के साथ हिमाचल प्रदेश की एक ऐसी जगह जो कि आज भी हॉन्टेड है। जहां माना जाता है कि आज भी है प्रेत आत्माओं का बसेरा, जहां के लोग उस रास्ते से गुजरने से कतराते हैं। हमारे सहयोगी राहुल तिवारी के साथ हमारी टीम पहुंची है उस जगह की तहकीकात करने। हिमाचल के सोलन से 11 किलोमीटर की दूरी पर स्थित है दक्षाई, जो कि यहां का एक पुराना कैंट टाउन है। समुद्र तल से लगभग 5600 मीटर की ऊंचाई पर बना यह टाउन देखने में तो इतना सुंदर है कि एक बार ये जगह देख लेने के बाद आपका यहाँ से वापस जाने को मन नहीं करेगा। दक्षाई कोई फेमस टूरिस्ट प्लेस या कोई श्रापित जगह नहीं है, लेकिन फिर भी इसे हॉन्टेड माना जाता है। पहले समय में इस टाउन का नाम दागेशाही रखा गया था, क्योंकि मुगलों के समय में यहाँ अपराधियों को मौत की सजा के लिए भेजा जाता था। तब से इसका नाम दागेशाही पड़ गया, जिसका मतलब है शाही दाग। धीरे धीरे वक्त बीतने के साथ ही इसका नाम दक्षाई पड़ गया। असल में ये एक आर्मी कंटोनमेंट एरिया है, जहाँ कुछ आर्मी बिल्डिंग्स, स्कूल, लोकल होम्स और एक कब्रिस्तान है। कब्रिस्तान के बारे में कहा जाता है कि ब्रिटिश एरा में मेजर जॉर्ज वेस्टन अपनी पत्नी मैरी के साथ यहाँ रहते थे। मेजर जॉर्ज पेशे से डॉक्टर थे और उनकी पत्नी नर्स। उन दोनों के कोई बच्चा नहीं था। फिर उन दोनों की मुलाकात एक संत से होती है, उसके बाद ही मैरी प्रेग्नेंट होती है। लेकिन प्रेगनेंसी के 8वें महीने में ही मैरी की मौत हो जाती है। ये बात सन 1909 की है। उन दोनों की मौत के बाद जॉर्ज ने अपनी पत्नी और अपने अनजन्मे बच्चे के लिए एक बहुत ही सुंदर कब्र बनवाई, जिस पर लगा संगमरमर इंग्लैंड से मंगवाया गया था। अब जैसे जैसे समय बीता, उसके साथ ही एक बात भी फैलने लगी कि जो भी स्त्री मैरी की कब्र का एक टुकड़ा ले जाएगी, उसे लड़का ही पैदा होगा। अब लोग बेटी ना पैदा करने के लालच में उस कब्र का पत्थर तोड़ तोड़ कर ले जाने लगे। ऐसे में ये पूरा स्ट्रक्चर खराब होना शुरू हो गया। कई लोगों ने तो ये भी दावा किया है कि उन्होंने वहां मैरी का भूत भी घूमता हुआ दिखाई दिया। लोगों का ये भी मानना है कि मैरी का भूत वहां अपनी कब्र की रक्षा करने के लिए आज भी आता है। वो कब्रिस्तान दक्षाई के एरिया में आज भी मौजूद है। ये वैसे तो एक रिस्ट्रिक्टेड एरिया है। इसके अलावा दक्षाई के और भी कई इलाके हैं जो कि इसी तरह के इतिहास और कहानियों से जुड़े हुए हैं। उनके बारे में आने वाली वीडियोस में भी चर्चा करेंगे। तब तक के लिए जुड़े रहिए अर्थ प्रकाश के साथ इसी तरह की और जानकारी को पाने के लिए।
ਅੱਜ ਇਸ ਤੋਂ ਪਹਿਲਾਂ ਵੀ ਇਸ ਮੁਕੱਦਸ ਹਾਊਸ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਦੇ ਹਿੱਤ ਦੇ ਬਿੱਲ ਐਕਟ ਉਹ ਪਾਸ ਹੋ ਰਹੇ ਨੇ, ਹੋਣਗੇ ਆਉਣ ਵਾਲੇ ਸਮੇਂ 'ਚ। ਇਹੀ ਪੁੱਛਦੇ ਪੁੱਛਦੇ ਮੇਰੇ ਕਾਂਗਰਸ ਦੇ ਸਾਥੀ ਚਲੇ ਗਏ ਕਿ ਐਡੀ ਕਿਹੜੀ ਗੱਲ ਸੀ ਕਿ ਹਾਊਸ ਬੁਲਾ ਲਿਆ ਗਿਆ, ਅਤੇ ਉਹੀ ਕਹਿੰਦੇ ਰਹਿੰਦੇ ਨੇ ਹਾਊਸ ਬਹੁਤ ਛੋਟਾ ਹੈ, ਹਾਊਸ ਲੰਬਾ ਕਿਉਂ ਨਹੀਂ ਚੱਲਦਾ। ਸੋ ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਉਹਨਾਂ ਮੁਤਾਬਕ ਤਾਂ ਚੱਲਣਾ ਨਹੀਂ ਕੰਮ ਜੀ, ਚੱਲੂਗਾ ਤਾਂ ਸੰਵਿਧਾਨ ਮੁਤਾਬਕ ਚੱਲੂਗਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਬਣਾਇਆ ਉਹਦੇ ਮੁਤਾਬਕ ਅਸੀਂ ਵੋਟਾਂ ਜ਼ਰੀਏ ਸਾਰੇ ਜਿੱਤ ਕੇ ਆਏ ਹਾਂ। ਜੋ ਉਹ ਤੋਂ ਬਾਅਦ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਦੀ ਸਹੁੰ, ਪਹਿਲੀ ਗੱਲ ਤਾਂ ਨੋਮੀਨੇਸ਼ਨ ਕਾਗਜ਼ ਭਰਨ ਵੇਲੇ ਖਾਂਦੇ ਹਾਂ ਕਿ ਮੈਂ ਭਾਰਤ ਦੀ ਏਕਤਾ ਅਤੇ ਅਖੰਡਤਾ ਨੂੰ ਕਾਇਮ ਰੱਖੂੰਗਾ, ਪ੍ਰਭੂ ਸੱਤਾ ਨੂੰ ਕਾਇਮ ਰੱਖੂੰਗਾ। ਫਿਰ ਜੇ ਚੁਣੇ ਜਾਂਦੇ ਹਾਂ ਤਾਂ ਸਪੀਕਰ ਸਾਹਿਬ ਤੁਸੀਂ ਸਹੁੰ ਖਵਾਉਂਦੇ ਹੋ, ਜੇ ਕੋਈ ਐਮ ਪੀ ਚੁਣ ਜਾਂਦਾ ਉਹਨੂੰ ਦੇਸ਼ ਦੇ ਲੋਕ ਸਭਾ ਦੇ ਜਾਂ ਰਾਜ ਸਭਾ ਦੇ ਸਪੀਕਰ, ਜੇ ਕੋਈ ਪ੍ਰਧਾਨ ਮੰਤਰੀ ਬਣਦਾ ਤਾਂ ਰਾਸ਼ਟਰਪਤੀ ਜਿਹੜਾ ਉਹ ਸਹੁੰ ਚੁੱਕਦਾ, ਔਰ ਸਹੁੰ ਸਿਰਫ ਸੰਵਿਧਾਨ ਦੀ ਚੁੱਕੀ ਜਾਂਦੀ। ਇੱਥੇ ਅਸੀਂ ਕੋਈ ਆਪਣੀਆਂ ਪਰਸਨਲ ਸਹੁੰ ਚੁੱਕੇ ਨਹੀਂ ਆਏ ਹੋਏ। ਬਿਲਕੁਲ ਸਹੀ ਗੱਲ ਕਹੀ ਸੀਗੀ ਡਾਕਟਰ ਨਛੱਤਰਪਾਲ ਜੀ ਨੇ ਕਿ ਕੁਛ ਇਹੋ ਜਿਹੀ ਸੋਚ ਵੀ ਹੈਗੀ ਹੈ ਜਿਹੜੇ ਸਮਝਦੇ ਨੇ ਇਹ ਕਿਵੇਂ ਆ ਗਏ, ਇਹ ਕਿਉਂ ਆ ਗਏ। ਇੱਥੋਂ ਪਤਾ ਲੱਗਦਾ, ਮੈਂ ਇੱਕ ਬਿਆਨ ਸੁਣਿਆ ਐਲ ਓ ਪੀ ਸਾਹਿਬ ਦਾ, ਜਦੋਂ ਚੰਨੀ ਜੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ ਸੀ ਅਤੇ ਉਹ ਤੋਂ ਬਾਅਦ ਕਾਂਗਰਸ ਹਾਰ ਗਈ ਸੀ, ਤਾਂ ਮੇਰੇ ਕੋਲ ਇੱਕ ਬਿਆਨ ਵੀਡੀਓ ਪਈ ਹੈ। ਉਹਦੇ ਵਿੱਚ ਉਹ ਕੁੜੀ ਐਂਕਰ ਪੁੱਛ ਰਹੀ ਹੈ ਕਿ ਕਾਂਗਰਸ ਮੇਂ ਇਨ ਫਾਈਟਿੰਗ ਥੀ, ਆਪਸ ਮੇਂ ਲੜਾਈ ਥੀ, ਕਿਆ ਕਹਿਣਾ ਚਾਹੇਂਗੇ। ਤਾਂ ਕੀ ਕਹਿੰਦੇ ਨੇ ਜਨਾਬ, ਜਨਾਬੇ ਅਲੀ ਪ੍ਰਤਾਪ ਸਿੰਘ ਬਾਜਵਾ ਸਾਹਿਬ ਕੀ ਕਹਿੰਦੇ ਨੇ, ਡਰਬੀ ਦੇ ਵਿੱਚ ਜਿਹੜੀ ਘੋੜਿਆਂ ਦੀ ਰੇਸ ਹੁੰਦੀ ਹੈ ਨਾ, ਉੱਥੇ ਸਿਰਫ ਲੋਕ ਮਹਿੰਗੀ ਬਰੀਡ ਦੇ ਘੋੜੇ ਲੈ ਕੇ ਆਉਂਦੇ ਆ, ਜੇ ਡਰਬੀ ਵਾਲੀ ਰੇਸ ਦੇ ਵਿੱਚ ਕੋਈ ਦੇਸੀ ਟੱਟੂ ਤੁਸੀਂ ਭਜਾ ਦੋਗੇ ਤਾਂ ਬਿਲਕੁਲ ਉਹੀ ਹਾਲ ਹੁੰਦਾ ਜੋ ਕਾਂਗਰਸ ਦਾ ਹੋਇਆ। ਮੀਨਸ ਚੰਨੀ ਸਾਹਿਬ ਨੂੰ ਕਿਹਾ ਗੱਲ ਇਹ ਕਿੱਦਾਂ ਲੱਗਦੇ ਨੇ। ਸਾਡੇ ਐਮ ਐਲ ਏ ਬਾਰੇ ਕਹਿੰਦਾ ਕਿ ਯਾਰ ਮੋਬਾਈਲ ਚਾਰਜ ਕਰਨ ਵਾਲੇ ਵੀ ਆ ਗਏ, ਜਨਾਬ ਤੁਹਾਡੇ ਦਿਮਾਗ ਠੀਕ ਕਰਨ ਵਾਲੇ ਵੀ ਆਏ ਨੇ ਇੱਥੇ ਦੇ, ਇਕੱਲੇ ਮੋਬਾਈਲ ਚਾਰਜ ਵਾਲੇ ਨਹੀਂ ਆਏ, ਸਾਡੇ ਕੋਲ ਪ੍ਰੋਫੈਸਰਸ ਨੇ, ਸਾਡੇ ਕੋਲ ਨੌਜਵਾਨ ਮੁੰਡੇ ਨੇ, ਸਾਡੇ ਕੋਲ ਐਨ ਜੀ ਓ ਚਲਾਉਣ ਵਾਲੇ ਨੇ, ਸਾਡੇ ਕੋਲ ਡਾਕਟਰ ਨੇ, ਸਾਡੇ ਕੋਲ ਵਕੀਲ ਨੇ, ਸਮਾਜ ਦਾ ਹਰ ਵਰਗ ਇੱਥੇ ਬੈਠਾ। 117 ਟੋਟਲ ਆ, ਪੰਜਾਬ ਨੂੰ ਰੀਪ੍ਰਜੈਂਟ ਕਰ ਰਹੇ, ਔਰ ਮੈਨੂੰ ਖੁਸ਼ੀ ਹੈ ਕਿ ਮੈਨੂੰ ਪਤਾ ਲੱਗਿਆ ਕਿ ਅੱਜ ਉਹ ਬੱਚੇ ਵੀ ਆਏ ਹੋਏ ਨੇ ਜਿਹਨਾਂ ਨੇ ਪੰਜਾਬ ਦੇ ਵਿੱਚ ਮੈਰਿਟ ਦੇ ਵਿੱਚ ਪੰਜਾਬ 'ਚ ਟੌਪ ਕੀਤਾ, ਉਹ ਵੀ ਦੇਖ ਰਹੇ ਹੋਣਗੇ ਇੱਥੇ, ਕੱਲ੍ਹ ਨੂੰ ਉਹਨਾਂ 'ਚੋਂ ਵੀ ਇੱਥੇ ਕੋਈ ਆ ਜਾਊਗਾ। ਸੋ ਇਹ ਮੁਕੱਦਸ ਹਾਊਸ ਡਿਸਕਸ਼ਨ ਵਾਸਤੇ, ਜਿਸ ਤਰ੍ਹਾਂ ਮੰਤਰੀ ਜੀ ਨੇ ਕਿਹਾ ਕੁਲਦੀਪ ਧਾਲੀਵਾਲ ਸਾਹਿਬ ਨੇ ਕਿ ਫਿਰ ਬੈਠ ਕੇ ਤਾਂ ਗੱਲ ਕਰ ਰਹੇ ਹਾਂ ਜੀ, ਉਹ ਕਿੱਥੇ ਬਹਿਣਾ ਜੀ ਫਿਰ, ਅਰਾਲੀ ਸਾਹਿਬ ਕਿੱਥੇ ਬੈਠੀ ਫਿਰ, ਬੈਠੀਏ ਕਿੱਥੇ ਫਿਰ,
ਇੱਥੇ ਬੈਠੇ ਤਾਂ ਹੈਗੀਆਂ, ਬਹਿ ਕੇ ਤਾਂ ਗੱਲ ਕਰ ਰਹੇ ਹਾਂ ਕਿ ਗੁਰਬਾਣੀ ਜਿਹੜੀ ਹੈ ਉਹ ਸਰਬ ਸਾਂਝੀ ਹੈ, ਉਹਦੇ ਤੇ ਕਿਸੇ ਇੱਕ ਚੈਨਲ ਦਾ ਠੇਕਾ ਨਹੀਂ ਲਿਆ ਉਹਨਾਂ ਨੇ, ਪਰ ਲੈ ਲਿਆ ਸੀ ਠੇਕਾ 11 ਸਾਲ ਬਾਅਦ। ਬਹਿ ਜਾਓ ਸਰ, ਬਹਿ ਕੇ ਗੱਲ ਕਰਦੀ। 11 ਸਾਲ ਹੋ ਗਏ ਜੀ ਇੱਕ ਚੈਨਲ ਚਲਾਈ ਜਾਂਦਾ ਜੀ, 21 ਜੁਲਾਈ ਨੂੰ ਖਤਮ ਹੋ ਰਿਹਾ ਐਗਰੀਮੈਂਟ 2023 'ਚ, 12 'ਚ ਦਿੱਤਾ ਸੀ। ਪਹਿਲੀ ਗੱਲ ਤਾਂ ਇਹ ਹੈ ਜੀ, ਜੇ 5 ਸਾਲ ਤੋਂ ਬਾਅਦ ਵੱਧ ਕਿਸੇ ਵੀ ਦੇਸ਼ ਦੇ ਸੰਵਿਧਾਨ ਮੁਤਾਬਕ ਕਿਸੇ ਵੀ ਸੰਸਥਾ 'ਚ ਇਲੈਕਸ਼ਨ ਨਾ ਹੋਵੇ ਉਹ ਗੈਰ ਲੋਕਤੰਤਰਿਕ ਹੋ ਜਾਂਦੀ ਹੈ। ਸ਼੍ਰੋਮਣੀ ਕਮੇਟੀ ਦੇ 11 ਸਾਲ ਹੋ ਗਏ ਜੀ, ਇਲੈਕਸ਼ਨ ਨਹੀਂ ਹੋਈਆਂ, ਉਹ ਆਪ ਗੈਰ ਲੋਕਤੰਤਰਿਕ ਨੇ, ਆਪ ਕਾਰਜਕਾਰੀ ਨੇ, ਜਿਹੜੇ ਕੱਲ੍ਹ ਕਾਰਜਕਾਰੀ ਜਥੇਦਾਰ ਸਾਹਿਬ ਨੂੰ ਉਤਾਰ ਰਹੇ ਸੀ ਆਪ ਕਾਰਜਕਾਰੀ ਨੇ। ਅਤੇ ਮੈਂ ਕਦੋਂ ਕਹਿਣਾ ਜੀ ਕਿ ਮੇਰੇ ਕਿਸੇ ਚੈਨਲ ਨੂੰ ਦੇ ਦਿਉ, ਨਾ ਮੇਰਾ ਕੋਈ ਚੈਨਲ ਹੈ, ਨਾ ਮੇਰੇ ਰਿਸ਼ਤੇਦਾਰ ਦਾ ਕੋਈ ਮਾਫੀਆ। ਇਸ ਗੱਲ 'ਤੇ ਤਾਂ PTC ਵਾਲਿਆਂ ਨੂੰ, PTC ਦੇ ਮਾਲਕਾਂ ਨੂੰ, ਚਲੋ ਛੱਡੋ ਬਾਦਲਾਂ ਨੂੰ, ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਕਿ ਜਿਹੜੀ ਚੀਜ਼ ਪਹਿਲਾਂ ਸਾਨੂੰ ਮੁੱਲ ਮਿਲਦੀ ਸੀ ਉਹ ਸਾਨੂੰ ਫ੍ਰੀ ਮਿਲਿਆ ਕਰੂਗੀ, ਉਹਨੂੰ ਦਿੱਕਤ ਕੀ ਹੈ ਜੀ? ਮੈਂ ਦੱਸਦਾ ਦਿੱਕਤ ਕੀ ਹੈ, ਕਿਉਂਕਿ ਮੈਂ ਕਲਾ ਆਰਟ ਵਾਲੇ ਫੀਲਡ ਨਾਲ ਰਿਲੇਟਡ ਹਾਂ। ਜਥੇਦਾਰ ਸਾਹਿਬ ਨੇ ਵੀ ਹੁਕਮ ਕੀਤਾ 1 ਸਾਲ ਪਹਿਲਾਂ, ਕਿਉਂਕਿ ਜਥੇਦਾਰ ਸਾਹਿਬ ਅਪੀਲ ਨਹੀਂ ਕਰਦੇ ਹੁੰਦੇ, ਜਥੇਦਾਰ ਸਾਹਿਬ ਹੁਕਮ ਕਰਦੇ ਆ, ਫਰਮਾਨ ਕਰਦੇ ਆ। ਅਕਾਲ ਤਖਤ ਸਾਹਿਬ ਸਾਡੀ ਸਰਵਉੱਚ ਪਦਵੀ ਹੈ। ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੇ ਪਿਛਲੇ ਸਾਲ ਇਹ ਹੁਕਮ ਕੀਤਾ ਸੀ SGPC ਨੂੰ ਕਿ ਤੁਸੀਂ ਆਪਣਾ ਚੈਨਲ ਬਣਾਓ ਅਤੇ ਉਹਦੇ 'ਤੇ ਗੁਰਬਾਣੀ ਆਉਣੀ ਚਾਹੀਦੀ ਹੈ। ਉਹਦੀ ਕਿਉਂ ਨਹੀਂ ਮੰਨੀ ਜੀ? ਨਹੀਂ ਮੰਨੀ, ਬਣਾ ਲਿਆ ਚੈਨਲ, ਨਹੀਂ ਬਣ ਦਿੰਦੇ ਹੋ। ਉਹ ਬੈਠੇ ਨੇ, ਉਹ ਕਹਿੰਦੇ ਨਾ ਇਹ ਸਾਡਾ ਹੀ ਹੈ, ਇਹ 'ਤੇ ਕਬਜ਼ਾ ਸਾਡਾ ਹੈ। ਮੈਂ ਹੁਣ ਦੱਸਦਾ, ਪੂਰੀ ਦੁਨੀਆ ਇਸ ਵਕਤ ਦੇਖ ਰਹੀ ਹੋਊਗੀ, ਮੈਂ ਦੱਸਦਾ ਇਹ ਪੈਸੇ ਕਿਵੇਂ ਕਮਾਉਂਦੇ ਆ। ਧਾਮੀ ਸਾਹਿਬ ਤਾਂ ਚਲੋ ਉਹਨਾਂ ਦੇ ਪ੍ਰਧਾਨ ਨੇ, ਲਾਏ ਹੋਏ ਨੇ, ਕੱਲ੍ਹ ਨੂੰ ਉਹਨਾਂ ਨੂੰ ਵੀ ਕਹਿ ਦੇਣਗੇ ਕਾਰਜਕਾਰੀ ਸੀ ਚੱਲ ਵੀ ਤੂੰ। ਉਹ ਕਹਿੰਦੇ ਫ੍ਰੀ ਟੂ ਏਅਰ ਤਾਂ ਹੈਗੀ ਹੈ ਜੀ, ਅਸੀਂ ਕਦੋਂ ਕਿਸੇ ਨੂੰ ਕੁਛ ਕਹਿੰਦੇ? ਫ੍ਰੀ ਟੂ ਏਅਰ ਨਹੀਂ ਹੈਗੀ, ਮੀਡੀਆ ਵਾਲੇ ਬੈਠਿਆ। ਜੇ ਫ੍ਰੀ ਟੂ ਏਅਰ ਹੁੰਦੀ ਬਾਕੀ ਚੈਨਲਾਂ 'ਤੇ ਕਿਉਂ ਨਹੀਂ ਆਉਂਦੀ? ਕਿ ਉਹ ਬਾਕੀ ਚੈਨਲ ਗੁਰਬਾਣੀ ਨੂੰ ਪਸੰਦ ਨਹੀਂ ਕਰਦੇ, ਜਾਂ ਬਾਕੀ ਚੈਨਲਾਂ ਨੂੰ ਸੁਣਨ ਵਾਲੇ ਦਰਸ਼ਕ ਗੁਰਬਾਣੀ ਨੂੰ ਪਸੰਦ ਨਹੀਂ ਕਰਦੇ? ਫ੍ਰੀ ਟੂ ਏਅਰ ਨਹੀਂ ਹੈਗੀ ਜੀ, ਐਕਸਕਲੂਸਿਵ ਰਾਈਟਸ ਨੇ ਇਹਨੂੰ, ਇੰਗਲਿਸ਼ 'ਚ ਕਹਿੰਦੇ ਆ ਸਰ ਇੰਟਲੈਕਚੁਅਲ ਪ੍ਰੋਪਰਟੀ ਰਾਈਟ। ਇੰਟਲੈਕਚੁਅਲ, ਇੱਥੇ ਵਕੀਲ ਬੈਠੇ ਹੋਣਗੇ, ਇੰਟਲੈਕਚੁਅਲ ਪ੍ਰੋਪਰਟੀ ਰਾਈਟ ਹੈ ਇਹ, ਕਿ ਮੈਂ ਹੀ ਇਸ ਕੰਟੈਂਟ ਦਾ ਮਾਲਕ ਹਾਂ। ਕੰਟੈਂਟ ਹੋ ਗਿਆ ਜੋ ਲਿਖਿਆ ਹੋਇਆ, ਇਹ ਕਿਵੇਂ ਮਾਲਕ ਬਣ ਗਏ ਸਰ? ਗੁਰੂ ਨਾਨਕ ਦੇਵ ਜੀ ਨੇ ਬਾਣੀ ਉਚਰੀ, ਭਗਤਾਂ ਦੀ ਪੱਟਾਂ ਦੀ ਬਾਣੀ ਹੈ ਵਿੱਚ, ਗੁਰੂ ਅਰਜਨ ਸਾਹਿਬ ਨੇ ਕੰਪਾਇਲ ਕੀਤੀ, ਅਤੇ ਮਾਲਕ ਇਹ ਬਣ ਕੇ ਬਹਿ ਗਏ ਕਿ ਇੰਟਲੈਕਚੁਅਲ ਪ੍ਰੋਪਰਟੀ ਰਾਈਟ ਸਾਡੇ ਕੋਲ ਨੇ? ਨਹੀਂ ਸਰ, ਹੋ ਹੀ ਨਹੀਂ ਸਕਦਾ। ਇਸੇ ਕਰਕੇ ਇਹਨਾਂ ਨੂੰ ਹੁਣ ਦੁੱਖ ਹੋ ਰਿਹਾ, ਕਿਉਂਕਿ ਮੈਨੂੰ ਸਾਰਾ ਪਤਾ ਹੈ ਹੁਣ ਇਹ ਪੈਸੇ ਕਿਵੇਂ ਕਮਾਉਂਦੇ ਨੇ। ਤੁਸੀਂ ਕਹਿੰਦੇ ਨਾ ਜੀ ਗੁਰਬਾਣੀ ਤਾਂ ਜੀ ਬਿਲਕੁਲ PTC ਜਿੱਥੇ ਮਰਜ਼ੀ ਲਾ ਲਓ ਜੀ, ਕੋਈ ਐਡ ਨਹੀਂ ਆਉਂਦੀ ਜੀ। ਹਾਂ, ਉਹਦੇ ਵਾਸਤੇ ਐਡ ਆਉਣਾ ਜ਼ਰੂਰੀ ਨਹੀਂ ਹੁੰਦਾ ਸਰ,
ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਪੂਰੀ ਦੁਨੀਆਂ 'ਚ ਪੰਜਾਬੀ ਵੱਸਦੇ ਆ। ਉੱਥੇ ਜੇ ਪੀ ਟੀ ਸੀ ਲਵਾਉਣਾ ਆਪਣੇ ਘਰ, 3-4 ਚੈਨਲਾਂ ਦਾ ਪੈਕੇਜ ਹੋਊਗਾ, $54 ਲੱਗਦੇ ਆ ਜੀ ਅਮਰੀਕਾ ਕੈਨੇਡਾ 'ਚ ਜੇ ਪੀ ਟੀ ਸੀ ਲਵਾਉਣਾ। ਉਹ ਲਵਾਉਣਾ ਹੀ ਪੈਣਾ ਕਿਉਂਕਿ ਗੁਰਬਾਣੀ ਸੁਣਨੀ ਹੈ। ਗੁਰਬਾਣੀ ਘਰ ਚੱਲਦੀ ਹੋਵੇ ਬਰਕਤ ਆਉਂਦੀ ਹੈ ਜੀ, ਹਰੇਕ ਦੇ ਘਰ ਚੱਲਦੀ ਹੈ, ਬਹੁਤ ਸਾਰੇ ਬੈਠੇ ਲੋਕ ਗੁਰਬਾਣੀ ਚੱਲਦੀ ਹੈ, ਸ਼ਾਮ ਨੂੰ ਸਵੇਰੇ ਹੁਕਮਨਾਮਾ ਅਰਦਾਸ ਸੁਣਦੇ ਹਾਂ। ਉਹ $54 ਇੱਕ ਟੀ ਵੀ ਦਾ ਜੀ, ਦੇਖ ਲਓ ਹੁਣ ਕਿੰਨੇ ਟੀ ਵੀ ਨੇ ਫਿਰ। ਅਤੇ ਫਿਰ ਉਸ ਗੁਰਬਾਣੀ ਕਰਕੇ TRP ਟੈਲੀਵਿਜ਼ਨ ਰੇਟਿੰਗ ਪੁਆਇੰਟ TRP ਵੱਧ ਜਾਂਦੀ ਹੈ ਜੀ, ਕਿ ਜੀ 2 ਘੰਟੇ ਸਵੇਰੇ 2 ਘੰਟੇ ਸ਼ਾਮ ਨੂੰ ਇਹ ਚੈਨਲ ਲੋਕਾਂ ਵੱਲੋਂ ਦੇਖਿਆ ਗਿਆ, ਉਹਦੇ ਨਾਲ ਵਿਗਿਆਪਨ ਉਹਦੇ ਨਾਲ ਆਉਂਦੇ ਨੇ ਜੀ ਉਸ ਚੈਨਲ ਦੇ, ਕਿ ਯਾਰ ਇਹਨਾਂ ਨਾਲ ਗੱਲ ਕਰੋ, ਇਹਨਾਂ ਨੂੰ ਲੋਕ ਦੇਖਦੇ ਆ, ਐਂ ਆਉਂਦੇ ਆ ਜੀ, ਤਾਂਹੀਓ ਪਿੱਟਦੇ ਆ ਜੀ, ਹੋਰ ਇਹਨਾਂ ਨੂੰ ਕੀ ਲੋੜ ਹੈ। ਇੰਟਲੈਕਚੁਅਲ ਪ੍ਰੋਪਰਟੀ ਰਾਈਟ ਆਪਣੇ ਕੋਲ ਲੈ ਕੇ ਕਹਿੰਦੇ ਨੇ ਫਰੀ ਟੂ ਏਅਰ ਹੈ, ਕਿਵੇਂ ਫਰੀ ਟੂ ਏਅਰ ਹੈ ਜੋ ਅਸੀਂ ਕਹਿ ਰਹੇ ਹਾਂ। ਅਸੀਂ ਇਹ ਕਹਿ ਰਹੇ ਹਾਂ ਕਿ ਉੱਥੇ ਕੈਮਰੇ ਲਿਆਉਣ ਦੀ ਲੋੜ ਨਹੀਂ ਹੈਗੀ ਜੀ, ਦਰਬਾਰ ਸਾਹਿਬ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਹੁੰਦਾ, ਕੀਰਤਨ ਚੱਲਦਾ, ਉੱਥੇ ਕੈਮਰੇ ਨਹੀਂ ਜਾਣਗੇ। ਵੀ ਭਗਵੰਤ ਮਾਨ ਨੇ ਕਿਹਾ ਸਾਰਿਆਂ ਨੂੰ ਫਰੀ ਕਰੋ ਅਤੇ ਉੱਥੇ ਕੈਮਰਿਆਂ ਦਾ ਹੜ ਆਜੂਗਾ, ਨਾ ਨਾ ਨਾ, ਕੈਮਰੇ ਉਨੇ ਹੀ ਰਹਿਣਗੇ, 2-3। ਜਿਹੜੀ ਬਾਹਰ ਫੀਡ ਆਊਗੀ ਉਹਨੂੰ ਫੀਡ ਕਹਿੰਦੇ ਜੀ, ਉਹ ਸਾਰਿਆਂ ਵਾਸਤੇ ਫਰੀ ਕਰ ਦਿਓ। ਜਿਵੇਂ ਕਿ ਆਪਾਂ ਹੁਣ ਇਸ ਵਕਤ ਵਿਧਾਨ ਸਭਾ 'ਚ ਇੱਥੇ ਕੈਮਰੇ ਕਿੰਨੇ ਕਿੰਨੇ ਜੀ, ਪਰ ਸਾਰੇ ਚੈਨਲਾਂ 'ਤੇ ਲਾਈਵ ਚੱਲ ਰਿਹਾ ਜੀ, ਇੱਥੇ ਕੈਮਰੇ ਵਾਲੇ ਤਾਂ ਨਹੀਂ ਆਏ ਹੋਏ ਨਾ, ਇਸ ਵਕਤ ਨਿਊਜ਼ 18 'ਤੇ, ਸੀ 'ਤੇ, ABP 'ਤੇ, ਸਾਰਿਆਂ 'ਤੇ ਲਾਈਵ ਚੱਲ ਰਿਹਾ। ਇੱਥੇ ਉਹਨਾਂ ਦੇ ਕੈਮਰੇ ਥੋੜ੍ਹੀ ਆਏ ਹੋਏ ਨੇ, ਉਹ ਬਾਹਰ ਖੜ੍ਹੇ ਨੇ। ਹਾਂ, ਨਾਲ ਅਸੀਂ ਇਹ ਕਲੋਜ਼ ਪਾਇਆ ਕਿ ਗੁਰਬਾਣੀ ਤੋਂ 1/2 ਘੰਟਾ ਪਹਿਲਾਂ, ਗੁਰਬਾਣੀ ਤੋਂ 1/2 ਘੰਟਾ ਬਾਅਦ ਕੋਈ ਐਡ ਨਹੀਂ ਆਊਗੀ, ਤਾਂ ਕਿ ਕੋਈ ਇਹ ਨਾ ਕਹੇ ਕਿ 6:30 ਵਜੇ ਗੁਰਬਾਣੀ ਪ੍ਰਸਾਰਣ ਕਰਦਾ ਮੈਂ, ਚੈਨਲ ਕਵੇ ਕੋਈ, ਮੇਰੇ ਨਾਲ ਇੰਨੇ ਲੱਖ ਲੋਕ ਜੁੜ ਜਾਂਦੇ ਨੇ 6:30 ਵਜੇ, ਇਸ ਕਰਕੇ 6 ਵਜੇ ਤੋਂ ਮੇਰੀਆਂ ਐਡਾਂ ਦੇਣੀਆਂ ਸ਼ੁਰੂ ਕਰ, ਅਤੇ ਫਿਰ 7:30 ਵਜੇ ਮੈਂ ਖਤਮ ਕਰੂੰਗਾ, ਉਦੋਂ ਵੀ ਲੋਕ ਜੁੜੇ ਰਹਿੰਦੇ ਨੇ, ਮੈਨੂੰ 7:30 ਤੋਂ 8 ਵਜੇ ਤੱਕ ਮੇਰੀਆਂ ਐਡਾਂ ਦੇ। ਜਿਵੇਂ ਸਰ ਕ੍ਰਿਕਟ ਦੇ ਮੈਚ ਹੁੰਦਾ, ਮੈਚ 7:30 ਸ਼ੁਰੂ ਹੁੰਦਾ, 7 ਵਜੇ ਟੌਸ ਹੋ ਜਾਂਦਾ, ਟੌਸ ਤੋਂ ਬਾਅਦ ਤਾਂ ਲਾਈਵ ਹੀ ਚੱਲਦਾ ਨਾ, ਐਡਾਂ ਉੱਚ ਵੀ ਆਉਂਦੀਆਂ ਨੇ, ਅਤੇ ਜਦੋਂ ਮੈਚ ਸ਼ੁਰੂ ਹੋ ਜਾਂਦਾ, ਮੈਚ ਖਤਮ ਹੋ ਜਾਂਦਾ, ਫਿਰ 1/2 ਘੰਟਾ ਚੱਲਦਾ ਬਾਅਦ 'ਚ ਮੈਨ ਆਫ ਦਾ ਮੈਚ, ਜੇ ਉਹ ਇਹ ਉਮੀ ਇਹਨਾਂ ਨੇ ਕਰ ਲਿਆ ਜੀ। ਅਤੇ ਗੁਰੂ ਸਾਹਿਬ ਦੀ ਬਾਣੀ ਸਰਬ ਸਾਂਝੀ ਹੈ, ਮਨੁੱਖਤਾ ਦੇ ਭਲੇ ਦੀ, ਸਰਬੱਤ ਦੇ ਭਲੇ ਦੀ ਬਾਣੀ ਹੈ। ਜਦੋਂ ਮੈਂ ਇਹ ਕਹਿ ਰਿਹਾ ਕਿ ਸਾਰਿਆਂ ਨੂੰ ਫਰੀ ਕਰੋ, ਕਹਿੰਦੇ ਜੀ ਭਗਵੰਤ ਮਾਨ ਸਿੱਖਾਂ ਦੇ ਮਾਮਲਿਆਂ 'ਚ ਦਖਲ ਦੇ ਰਹੇ ਜੀ, ਅਸੀਂ ਵੀ, ਸਾਨੂੰ ਤਾਂ ਜੇ ਇਕੱਲਾ ਨਿਸ਼ਾਨ ਸਾਹਿਬ ਵੀ ਕਿਤੋਂ ਦੂਰੋਂ ਹੀ ਨਜ਼ਰ ਆ ਜਾਏ ਨਾ, ਗੁਰਦੁਆਰਾ ਸਾਹਿਬ ਭਾਵੇਂ ਦੂਰ ਹੋਵੇ ਤਾਂ ਵੀ ਮੱਥਾ ਟੇਕਣ ਵਾਲੇ ਬੰਦੇ ਹਾਂ ਜੀ, ਅਸੀਂ ਮੱਥਾ ਲੈਣ ਜੋਗੇ ਹਾਂ ਕਿਤੇ, ਅਸੀਂ ਤਾਂ ਨਿਮਾਣੇ ਹਾਂ ਜੀ। ਮੈਂ ਜਦੋਂ ਵੀ ਕਿਤੇ ਗੁਰਦੁਆਰਾ ਸਾਹਿਬ ਜਾਂਦਾ, ਮੈਂ ਇਹ ਕਹਿਣਾ ਹੁੰਦਾ ਕਿ ਜਿਹੜੇ ਪਹਿਲਾਂ ਲਾਈਨ 'ਚ ਲੱਗੇ ਹੋਏ ਨੇ ਮੱਥਾ ਉਹ ਟੇਕਣਗੇ ਪਹਿਲਾਂ, ਬਹੁਤਾ ਪ੍ਰੋਟੋਕੋਲ ਨਾ ਕਰਿਆ ਕਰੋ। ਅਤੇ ਸਰ ਜਦੋਂ ਇਹ ਜਾਂਦੇ ਨੇ ਤਾਂ ਟੱਬਰ ਜਾਂਦਾ, ਕੀਰਤਨ ਵਾਲੇ ਵੀ ਉੱਠ ਕੇ ਖੜੇ ਹੋ ਜਾਂਦੇ, ਵਾਹਿਗੁਰੂ ਵਾਹਿਗੁਰੂ, ਉਹ ਨਹੀਂ ਹੈਗਾ ਨਾ ਸਿੱਖਾਂ ਦੇ ਮਾਮਲੇ ਦਾ ਗੱਲ ਨਾ। ਸੋ ਅਸੀਂ ਤਾਂ ਜੀ ਜਿਹੋ ਜਿਹੇ ਹੈਗੇ ਹਾਂ ਦਿਲੋਂ, ਇਹੋ ਜਿਹੇ ਜ਼ੁਬਾਨੋਂ ਹਾਂ,
ਅਸੀਂ ਮੌਕਾ ਦੇਖ ਕੇ ਦਾੜੀ ਨਹੀਂ ਖੋਲਦੇ ਸਰ। ਜੇ ਅਜੇ ਹੈਗੇ ਹੈਗੇ ਇੰਨਾ ਪਤਾ ਸੱਚੇ ਆ, ਬੰਦਾ ਕੋਈ ਨੁਕਸ ਕੱਢ ਕੇ ਦਿਖਾ ਦੇ ਤਾਂ ਮੰਨ ਜਾਂਗੇ। ਇੱਥੇ ਕਦੇ ਐਂ ਕਰ ਲਾ, ਕਦੇ ਐਂ ਕਰ ਲਾ, ਵੋਟਾਂ ਆ ਗਈਆਂ ਐਂ ਕਰ ਲਾ, ਨਹੀਂ ਤਾਂ ਐਂ ਕਰ ਲਾ, ਇਹ ਗੱਲਾਂ ਸਹੀ ਆ। ਸੋ ਇਹਨਾਂ ਹੁਣ ਮੈਂ ਆਡੀਓ ਵੀ ਪਾਇਆ ਵਿੱਚ ਉਹਦੇ, ਨਾ ਮੈਂ ਤੈਨੂੰ ਪਹਿਲਾਂ ਪੜ੍ਹ ਕੇ ਸੁਣਾਉਣਾ। ਸਰ ਮੈਂ ਕੋਈ ਕੱਚੀਆਂ ਗੋਲੀਆਂ ਨਹੀਂ ਖੇਡਿਆ ਹੋਇਆ, ਨਾ ਹੀ ਮੈਂ ਕੋਈ ਬਿਨਾਂ ਤੱਥਾਂ ਤੋਂ ਬੋਲਾਂ। ਆਨਰੇਬਲ ਸੁਪਰੀਮ ਕੋਰਟ ਵਾਇਲ ਅਪ ਹੋਲਡਿੰਗ ਦ ਵੈਲਿਡਿਟੀ ਆਫ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਐਕਟ 2014 ਡਿਸਮਿਸ ਦ ਪਟੀਸ਼ਨ ਆਫ SGPC ਐਂਡ ਫਰਦਰ ਹੈਲਡ ਦੈਟ ਦ ਸਟੇਟ ਵੁੱਡ ਹੈਵ ਪਾਵਰ ਟੂ ਲੈਜਿਸਲੇਟ ਬੋਥ ਅੰਡਰ ਐਂਟਰੀ 2-28 ਜਾਣੀ ਕਿ 28 ਆਫ ਦਾ ਕੌਨਕਰੰਟ ਲਿਸਟ ਔਰ ਐਂਟਰੀ 32 ਆਫ ਦਾ ਸਟੇਟ ਲਿਸਟ ਪ੍ਰੋਵਾਈਡਡ ਇਨ ਦਾ 7th ਸ਼ਡਿਊਲ ਆਫ ਦਾ ਕੰਸਟੀਟਿਊਸ਼ਨ ਆਫ ਇੰਡੀਆ। ਦਿਸ ਇਜ਼ ਅ ਸਟੇਟ ਐਕਟ, ਦਿਸ ਇਜ਼ ਨੋਟ ਅ ਸੈਂਟਰਲ ਐਕਟ। ਧਾਮੀ ਸਾਹਿਬ ਵਕੀਲ ਨੇ ਮੈਨੂੰ ਹੱਦ ਹੈ ਕਿੱਥੋਂ ਕੀਤੀ ਵਕਾਲਤ, ਮੈਨੂੰ ਇਹ ਤੇ ਸ਼ੱਕ ਪੈਣ ਲੱਗਿਆ ਹੁਣ। ਹੱਦ ਪੜ੍ਹੋ, ਇਟਸ ਅ ਸਟੇਟ ਐਕਟ। ਸੁਪਰੀਮ ਕੋਰਟ ਤੋਂ ਖੁਦ SGPC ਆਪਣੀ ਡਿਸਮਿਸ ਕਰਾ ਕੇ ਆਈ ਹੈ ਫਾਈਲ ਕਿ ਸਟੇਟ ਐਕਟ ਹੈ, ਜਾਓ ਇੱਥੋਂ। ਸੋ ਉਹ ਤੋਂ ਬਾਅਦ ਫਿਰ ਦੁਬਾਰੇ ਲਿਖਿਆ 28 ਤੇ 32 ਜਿਹੜੀ ਲਿਸਟ ਹੈ, ਐਂਟਰੀ 28 ਆਫ ਕੌਨਕਰੈਂਟ ਲਿਸਟ ਚੈਰਿਟੀਜ਼ ਐਂਡ ਚੈਰੀਟੇਬਲ ਇੰਸਟੀਟਿਊਸ਼ਨ, ਚੈਰੀਟੇਬਲ ਐਂਡ ਰਿਲੀਜੀਅਸ ਐਂਡ ਦ ਰਿਲੀਜੀਅਸ ਇੰਸਟੀਟਿਊਸ਼ਨ, ਉਹਦੇ ਬਾਰੇ ਫੈਸਲਾ ਲੈ ਸਕਦੀ ਹੈ ਸਰਕਾਰ। ਅਸੀਂ ਮੈਂ ਕਿਹੜਾ, ਮੈਂ ਕੀ ਕਹਿ ਰਿਹਾ ਜੀ, ਮੈਂ ਇਸ ਬਿੱਲ ਦੇ ਵਿੱਚ, ਮੈਂ ਪੜ੍ਹ ਕੇ ਸੁਣਾ ਦਿੰਦਾ ਸਰ, ਇਸ ਬਿੱਲ ਦੇ ਵਿੱਚ ਮੈਂ ਕਹਿ ਕੀ ਰਿਹਾ ਜੀ, ਮੈਂ ਇਹਦੇ 'ਚ ਕੋਈ ਆਪਣੇ ਆਪ ਨੂੰ ਤਾਂ ਰਾਈਟ ਲੈ ਨਹੀਂ ਰਿਹਾ ਕਿ ਮੈਨੂੰ ਰਾਈਟਸ ਦੇ ਦਿਓ, ਮੈਂ ਇਹਦੇ ਵਿੱਚ ਇਹ ਕਹਿ ਰਿਹਾ ਕਿ ਇਟ ਸ਼ੈਲ ਬੀ ਦ ਡਿਊਟੀ ਆਫ ਦਾ ਬੋਰਡ, ਬੋਰਡ ਮੀਨਸ SGPC, ਇਟ ਸ਼ੈਲ ਬੀ, ਇਹ 125A ਹੈ ਸਰ, ਇਹਨੂੰ 125A ਮੰਨਿਆ ਜਾਊਗਾ ਜਦੋਂ ਇਹ ਵਿਧਾਨ ਸਭਾ ਦੇ ਵਿੱਚ ਪਾਸ ਹੋ ਗਿਆ। 125A ਦਾ ਕਲੋਜ਼ 1 ਹੈ ਕਿ ਇਟ ਸ਼ੈਲ ਬੀ ਦ ਡਿਊਟੀ ਆਫ ਦਾ ਬੋਰਡ ਟੂ ਪ੍ਰੋਪੀਗੇਟ ਦ ਟੀਚਿੰਗਸ ਆਫ ਦ ਗੁਰੂਜ ਬਾਈ ਮੇਕਿੰਗ ਅਨਇੰਟਰਪਟਡ ਲਾਈਵ ਟੈਲੀਕਾਸਟ ਆਫ ਹੋਲੀ ਗੁਰਬਾਣੀ ਫਰੀ ਆਫ ਕੋਸਟ ਵਿਦਆਊਟ ਐਨੀ ਸਕਰੀਨ ਰਨਿੰਗ ਐਡਵਰਟਾਈਜਮੈਂਟ ਕਮਰਸ਼ੀਅਲਸ ਡਿਸਟਰਾਕਸ਼ਨ ਲਾਈਵ ਫੀਡ ਆਡੀਓ ਐਂਡ ਆਡੀਓ ਐਸ ਵੈਲ ਐਸ ਵੀਡੀਓ ਆਫ ਹੋਲੀ ਗੁਰਬਾਣੀ ਫਰੋਮ ਸ਼੍ਰੀ ਹਰਿਮੰਦਰ ਸਾਹਿਬ ਅਵੇਲੇਬਲ ਫਰੀ ਆਫ ਕੋਸਟ ਟੂ ਆਲ ਮੀਡੀਆ ਹਾਊਸਿਸ ਆਊਟਲੈਟਸ ਪਲੈਟਫਾਰਮਸ ਚੈਨਲਸ ਐਕਸੈਟਰਾ whoever wish to broadcast it for broadcast anywhere including all over the world। te sir naal assi vi keh rahe ha ki any one broadcasting holy gurbani from shri harmandir sahib shall not run any advertisement
at least 30 minutes prior to the start of the broadcast of Gurbani and 30 minutes after the broadcast of Gurbani is over. ਆਹ ਗੱਲ ਕਹਿ ਰਹੇ ਹਾਂ ਸਰ ਕਿ 30 ਮਿੰਟ ਪਹਿਲਾਂ ਨਹੀਂ ਕੋਈ ਐਡ ਆਉਣੀ ਚਾਹੀਦੀ, 30 ਮਿੰਟ ਬਾਅਦ 'ਚ ਨਹੀਂ ਕੋਈ ਆਉਣੀ, ਤਾਂ ਕਿ ਉਹਨੂੰ ਗੁਰਬਾਣੀ ਜਿਸ ਵੇਲੇ ਪ੍ਰਸਾਰਣ ਹੋ ਰਹੀ ਹੈ ਉਹਨੂੰ ਕੋਈ ਕਮਰਸ਼ੀਅਲ ਆਈਟਮ ਨਾ ਬਣਾ ਸਕੇ ਕਿ ਮੈਂ 9 ਵਜੇ ਗੁਰਬਾਣੀ ਆਉਂਦੀ ਤੂੰ ਮੈਨੂੰ ਐਡਾ 9 ਵਜੇ ਦੇ ਦੇ, ਜਦਕਿ ਸਰ ਜੋ ਚੈਨਲ ਚੱਲਦਾ PTC ਦਾ ਉਹਦੇ ਉੱਤੇ ਐਡਾਂ ਆਉਂਦੀਆਂ ਸਰ, ਪਹਿਲਾਂ ਹੀ ਐਡਾਂ ਆਉਂਦੀਆਂ, ਅਤੇ ਉਹਦੇ ਪੁੱਤ 2 ਮਿੰਟ ਪਹਿਲਾਂ ਵੀ ਐਡ ਆਉਂਦੀ ਹੈ, ਉਹ ਥੱਲੇ ਰਨਿੰਗ ਚੱਲਦੀਆਂ ਨੇ, ਅਸੀਂ ਉਹ ਤਾਂ ਉਹ ਵੀ ਅਸੀਂ ਤਾਂ ਕਰੇ. ਮੈਂ ਕਾਹਦੇ ਵਾਸਤੇ ਕਰੇ ਸਰ? ਮੈਂ ਚਾਹੁੰਦਾ ਕਿ ਗੁਰੂ ਦੀ ਬਾਣੀ ਜਿਹੜੀ ਹੈ ਪੂਰੀ ਦੁਨੀਆ 'ਚ ਫੈਲੇ, ਅਤੇ SGPC ਦਾ ਵੀ ਇਹੀ ਮੋਟਿਵ ਹੈ ਕਿ ਉਹ ਪ੍ਰਚਾਰ ਕਰੇ, ਉਹਨਾਂ ਕੋਲ 1000 ਕਰੋੜ ਦਾ ਬਜਟ ਹੈ. SGPC ਕਹਿੰਦੇ ਨਾ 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 ਨਾ, ਐਂ ਥੋੜ੍ਹੀ ਪ੍ਰਚਾਰ ਕਰਨ ਦੇਵਾਂਗੇ ਤੁਹਾਨੂੰ, ਸਾਡੇ ਮੁਤਾਬਕ ਚੱਲੂਗਾ. ਹੁਣ ਪਤਾ ਕੀ ਹੋਣ ਲੱਗੇ ਸਰ? ਮੈਂ ਤੁਹਾਨੂੰ ਦੱਸ ਦਿੰਦਾ ਕਿਉਂਕਿ ਮੇਰੇ 32 ਦੰਦ ਨੇ, ਮੇਰੀਆਂ ਗੱਲਾਂ ਸੱਚੀਆਂ ਨੇ. ਹੁਣ ਇਹਨਾਂ ਨੂੰ ਪੰਗਾ ਪਿਆ ਹੋਇਆ. ਇੱਕ ਨਾ PTC ਸਿਮਰਨ ਨਾਂ ਦਾ ਚੈਨਲ ਆਉਂਦਾ, PTC ਸਿਮਰਨ, ਉਹਨੂੰ ਇਹ SGPC ਨੂੰ ਦੇਣ ਲੱਗੇ ਆ. ਹੁਣ ਅਗਲੇ 3-4 ਦਿਨਾਂ 'ਚ ਫੈਸਲਾ ਹੋ ਜੂਗਾ. ਮੇਰੇ ਕੋਲ ਆ ਗਈ ਰਿਪੋਰਟਾਂ, ਆਫਟਰ ਆਲ ਮੁੱਖ ਮੰਤਰੀ ਹੈ ਸਰ. PTC ਸਿਮਰਨ ਨੂੰ SGPC ਨੂੰ ਦੇ ਕੇ ਕਹਿਣਗੇ SGPC ਨੇ ਆਪਣਾ ਚੈਨਲ ਖੋਲ ਲਿਆ ਜੀ, ਇਹਨੂੰ ਦੇ ਦਿਓ. ਹੁਣ ਰਿਹਾ ਫਿਰ ਉੱਥੇ ਰਿਹਾ ਫਿਰ ਉਸੇ ਘਰ 'ਚ ਹੀ, ਇਹਨੂੰ ਕੀ ਪ੍ਰੋਬਲਮ ਹੈ? ਕਿਤੇ ਨਾਲ ਲੈ ਕੇ ਜਾਣੇ ਇਹਨਾਂ ਨੂੰ ਪੈਸੇ? ਕਿਤੇ ਧਰਮ ਰਾਜ ਨਾਲ ਗੱਲ ਹੋ ਗਈ ਵੀ ਹਾਂ ਤੁਹਾਡੇ ਰਹਿ ਜਾ ਕਰਨਗੇ? ਗੁਰਬਾਣੀ ਹੈ ਫੈਲਣ ਤੋਂ ਪੂਰੀ ਦੁਨੀਆ 'ਚ. ਮੈਂ ਗੁਹਾਟੀ ਗਿਆ, ਮੇਰਾ ਇੱਕ ਦੋਸਤ ਹੈਦਰਾਬਾਦ ਤੋਂ ਫੋਨ ਕੀਤਾ, ਉਹ ਗਿਆ ਸੀ, ਆਇਆ ਸੀਗਾ LA ਤੋਂ ਹੈਦਰਾਬਾਦ ਆਇਆ, ਬੈਂਗਲੋਰ ਆਇਆ, ਉਹ ਕੋਈ ਬਿਜ਼ਨਸ ਦੇ ਸਿਲਸਿਲੇ 'ਚ. ਕਹਿੰਦੇ ਯਾਰ ਹੋਟਲ 'ਚ ਮੈਂ ਆਇਆ, 5-star ਹੋਟਲ ਹੈ, ਅਤੇ ਯਾਰ ਇੱਥੇ PTC ਨਹੀਂ ਚੱਲਦਾ, ਅਤੇ ਮੈਂ ਤਾਂ ਯਾਰ ਬਾਣੀ ਫਿਰ ਕਿੱਥੋਂ ਸੁਣਾ? ਮੈਂ ਗੁਹਾਟੀ ਜਾਂਦੇ ਹਾਂ, TV 'ਤੇ ਨਹੀਂ ਆਉਂਦਾ, ਪਰ ਸਿੱਧਾ ਹੋਰ ਕੋਈ ਚੈਨਲ ਲਾ ਲਓ. ਇੱਕ ਗੱਲ ਮੈਂ, ਆ ਮੀਡੀਆ ਸਾਥੀ ਬੈਠੇ ਨੇ, ਇੱਕ ਗੱਲ ਮੈਂ ਕਹਿ ਦਿੰਦਾ ਸਰ, ਅੱਜ ਮੁਕੱਦਸ ਹਾਊਸ ਦੇ ਵਿੱਚ ਰਿਕਾਰਡ 'ਤੇ ਜਾਊਗੀ. ਜਿਸ ਦਿਨ ਇਹ 21 ਜੁਲਾਈ ਤੋਂ ਬਾਅਦ ਇਹ ਫਰੀ ਟੂ ਏਅਰ ਅਤੇ ਫਰੀ ਆਫ ਕੋਸਟ ਹੋ ਗਈ ਨਾ ਸਰ, ਤੁਸੀਂ ਜਿਹੜਾ ਮਰਜ਼ੀ ਚੈਨਲ ਲਾਓਗੇ ਨਾ, ਤੁਹਾਨੂੰ ਅੱਗੇ ਗੁਰਬਾਣੀ ਸੁਣਨ ਮਿਲੂ. ਖਬਰਾਂ ਲਾ ਲਿਓ, ਭਾਵੇਂ ਕੋਈ ਖੇਡਾਂ ਨਾ ਲਾ ਲਿਓ, ਜਿਹੜਾ ਮਰਜ਼ੀ ਲਾ ਲਿਓ, ਗੁਰਬਾਣੀ ਮਿਲੂਗੀ ਸਰ. ਮੈਂ ਉਹ ਚਾਹੁੰਦਾ ਕਿ ਜਿਹਦਾ ਚੈਨਲ ਲਾਈਏ ਸਾਡੇ ਗੁਰੂ ਦੀ ਬਾਣੀ ਉੱਥੇ ਹੋਵੇ. ਅਤੇ ਗੁਰੂ ਸਾਹਿਬ ਨੇ ਬਾਣੀ ਉਦਾਸੀਆਂ ਕਰਕੇ, ਪਹਿਲੀ ਉਦਾਸੀ ਤਾਂ ਹੈ 10 ਸਾਲ ਦੀ ਸੀ, ਉਦਾਸੀਆਂ ਕਰਕੇ ਬਾਣੀ ਉਚਰੀ ਹੈ. ਬਾਬਾ ਮਰਦਾਨਾ ਜੀ ਰਬਾਬ ਚੱਕਦੇ ਸੀ, ਮਰਦਾਨਿਆਂ ਛੇੜ ਰਬਾਬ, ਬਾਣੀ ਉਤਰੀ ਹੈ, ਬਾਣੀ ਉਤਰੀ ਹੋਈ ਹੈ. ਇਹ ਕਿਸੇ ਦੀ ਥੋੜ੍ਹੀ ਹੈ, ਇਹਨੂੰ ਕੋਈ ਕਮਰਸ਼ੀਅਲਾਈਜ਼ ਕਰਦੇ ਤਾਂ ਵਪਾਰੀਕਰਨ ਕਰਦੇ ਕੋਈ, ਇਹ ਤੋਂ ਵੱਧ ਕੋਈ ਹੋ ਸਕਦੀ ਹੈ ਜੀ? ਮਤਲਬ ਕਹੀਏ ਤਾਂ ਕਿ ਇਹੋ ਜਿਹਾ ਧੰਦਾ, ਗੋਰਖ ਧੰਦਾ, ਕਿ ਜਿਹੜਾ ਬਾਣੀ ਵੇਚੇ, ਜਿਹੜਾ ਗੁਰਬਾਣੀ ਵੇਚੇ, ਜਿਹੜੀ ਕਿ ਸਾਰਿਆਂ ਲਈ ਹੈ, ਸਭ ਲਈ ਅਵੇਲੇਬਲ ਹੋਣੀ ਚਾਹੀਦੀ ਹੈ. ਸੋ ਇਹਦੇ ਵਿੱਚ ਤਾਂ ਮੈਂ ਇਹੀ ਕਿਹਾ ਕਿ ਭਾਈ ਤੁਸੀਂ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਆਪ ਫੈਸਲਾ ਕਰ ਲਏ. ਕੈਮਰੇ ਨਹੀਂ ਬਦਲਣ ਲੱਗੇ, ਉਹ ਇਹਨਾਂ ਨੂੰ ਪਤਾ ਹੀ ਨਹੀਂ, ਅਸਲ 'ਚ ਟੈਕਨੀਕਲ ਨਹੀਂ ਪਤਾ ਇਹਨਾਂ ਨੂੰ, ਕੈਮਰੇ ਕੁਛ ਨਹੀਂ, ਉਹ ਕੈਮਰੇ ਉਹੀ ਹੋਣਗੇ ਬਿਲਕੁਲ ਜਿਵੇਂ ਹੁਣ ਆਪਣੇ ਕੋਲ ਕੈਮਰਾ ਕੋਈ ਨਹੀਂ ਲੱਗਿਆ ਹੋਇਆ ਇੱਥੇ, ਪਰ ਸਾਰੀ ਦੁਨੀਆ ਲਾਈਵ ਦੇਖ ਰਹੀ ਹੈ,
ਕਿਉਂਕਿ ਜਿਹੜੇ ਕੈਮਰੇ ਉਹ ਦੋ ਲੱਗੇ ਹੋਏ ਨੇ, ਇੱਧਰ ਲੱਗੇ, ਹੁਣ ਆਹ ਲੱਗਿਆ ਹੋਇਆ, ਬਸ ਸਾਰਾ ਜਦੋਂ ਮਨਪ੍ਰੀਤ ਤਿਵਾਰੀ ਜੀ ਬੋਲਦੇ ਉਹਨਾਂ 'ਤੇ ਹੋਜੂਗਾ, ਜਦੋਂ ਮੈਂ ਬੋਲਦਾ ਮੇਰੇ 'ਤੇ ਹੋਜੂਗਾ। ਸੋ ਉਹ ਬਾਣੀ ਜਿਹੜੀ ਹੈ ਉੱਥੇ ਉੱਥੋਂ ਬਾਹਰ ਫੀਡ ਜਿਹੜੀ ਹੈ ਉਹ ਫ੍ਰੀ ਆਫ ਕੋਸਟ ਜਾਵੇ ਅਤੇ ਸਾਰੇ ਆਡੀਓ ਆਡੀਓ ਮੈਂ ਨਾਲ ਕਿਉਂ ਕਿਹਾ ਜੀ, ਸਾਡੇ ਬਹੁਤ ਸਾਰੇ ਪੰਜਾਬੀ ਨੇ ਟੈਕਸੀਆਂ ਚਲਾਉਂਦੇ ਨੇ, ਟੋਰਾਂਟੋ, ਵੈਨਕੂਵਰ, ਮੈਲਬਰਨ, ਸਿਡਨੀ ਟੈਕਸੀ ਡਰਾਈਵਰ ਨੇ, ਜਿਸ ਤਰ੍ਹਾਂ ਕਿਹਾ ਕਿ ਜੋਗ੍ਰਾਫਿਕਲੀ ਕੋਹਲੀ ਸਾਹਿਬ ਨੇ ਦੱਸਿਆ ਟਾਈਮ ਦਾ ਫਰਕ ਹੁੰਦਾ, ਟਾਈਮ ਜ਼ੋਨ ਦਾ, ਉਹ ਉਸ ਵੇਲੇ ਟੈਕਸੀ ਚਲਾ ਰਹੇ ਹੁੰਦੇ ਨੇ, ਉਸ ਵੇਲੇ ਅਰਦਾਸ ਦਾ ਟਾਈਮ ਹੁੰਦਾ ਜਾਂ ਗੁਰਬਾਣੀ ਚੱਲ ਰਹੀ ਹੁੰਦੀ ਹੈ ਕੀਰਤਨ, ਉਹ ਨਹੀਂ ਦੇਖ ਸਕਦੇ, ਉਹਨੂੰ ਕੋਈ ਅਵੇਲੇਬਿਲਿਟੀ ਨਹੀਂ ਹੈਗੀ ਟੀਵੀ ਦੀ, ਤਾਂ ਆਪਣਾ ਰੇਡੀਓ ਲਾ ਲੈਣ ਕੋਈ ਵੀ, ਹਰੇਕ ਰੇਡੀਓ ਨੂੰ ਫ੍ਰੀ। ਟਰੱਕਾਂ ਵਾਲੇ ਮੁੰਡੇ ਨੇ ਲੌਂਗ 'ਤੇ ਜਾਂਦੇ ਨੇ, ਉਹਨੂੰ ਲੌਂਗ 'ਤੇ ਕਹਿੰਦੇ ਆ ਸਰ, ਕੈਲੀਫੋਰਨੀਆ ਤੋਂ ਸ਼ਿਕਾਗੋ, ਟੋਰਾਂਟੋ ਤੋਂ ਸ਼ਿਕਾਗੋ, ਇੰਡੀਆਨਾ, ਇੱਧਰ ਜਾਂਦੇ ਆ, 3 ਦਿਨ ਜਾਣ ਨੂੰ, 3 ਦਿਨ ਆਉਣ ਨੂੰ, ਉਹਨਾਂ ਕੋਲ ਸਿਰਫ ਰੇਡੀਓ ਹੁੰਦਾ, ਰੇਡੀਓ ਚੱਲਦੇ ਆ ਉੱਥੇ। ਤਾਂ ਉੱਥੇ ਜੇ ਬਾਣੀ ਸੁਣਨਾ ਚਾਹੁੰਦੇ ਹੋਣ ਤਾਂ ਬਾਣੀ ਸੁਣ ਸਕਦੇ, ਟਰੱਕ 'ਤੇ ਜਾਂਦੇ ਜਾਂਦੇ ਬਾਣੀ ਸੁਣਨ, ਅਰਦਾਸ ਹੋਵੇ, ਹੋ ਸਕਦਾ ਬਹੁਤ ਸਾਰੇ ਤਾਂ ਇਹੋ ਜਿਹੇ ਵੀ ਹੋਣਗੇ ਜਿਹਨਾਂ ਨੂੰ ਪਤਾ ਹੋਵੇ ਕਿ 9:00 'ਤੇ ਅਰਦਾਸ ਹੁੰਦੀ ਹੈ, ਰੈਸਟ ਏਰੀਏ 'ਚ ਅਸੀਂ ਟਰੱਕ ਰੋਕ ਕੇ ਗੁਰੂ ਸਾਹਿਬ ਦੀ ਅਰਦਾਸ 'ਤੇ ਵੀ ਸ਼ਾਮਿਲ ਹੋ ਸਕ। ਆਡੀਓ ਤਾਂ ਫਿਰ ਆਡੀਓ 'ਤੇ ਕਿਉਂ ਨਹੀਂ ਪ੍ਰੋਬਲਮ ਕਰ ਰਹੇ ਸਾਰੇ, ਇੱਕ ਚੀਜ਼ ਨੋਟ ਕਰਿਓ, ਇਹ ਆਡੀਓ 'ਤੇ ਕਿਉਂ ਨਹੀਂ ਪ੍ਰੋਬਲਮ ਕਰ ਰਹੇ, ਵੀਡੀਓ 'ਤੇ ਕਰ ਰਹੇ ਨੇ, ਕਿਉਂਕਿ ਚੈਨਲ ਹੈ ਇਹਨਾਂ ਦਾ, ਰੇਡੀਓ ਹੈ ਨਹੀਂ ਇਹਨਾਂ ਦਾ ਜੀ, ਇਹ ਫੰਗਿਆ। ਆਡੀਓ 'ਤੇ ਪ੍ਰੋਬਲਮ ਕਰ, ਕੋਈ ਪ੍ਰੋਬਲਮ ਨਹੀਂ, ਵੀਡੀਓ ਸਾਡੀ ਹੈ ਸਰ, ਇਹ ਤਾਂ ਨਹੀਂ ਹੋਊਗਾ। ਜਿਸ ਤਰ੍ਹਾਂ ਮੇਰੇ ਸਾਥੀਆਂ ਨੇ ਕਿਹਾ, ਅਸੀਂ ਵੀ ਨਿਮਾਣੇ ਸਿੱਖ ਹਾਂ, ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਧਰਮ ਦੀ ਜਿਹੜੀ ਜੈ ਜੈਕਾਰ ਪੂਰੀ ਦੁਨੀਆ 'ਚ ਹੋਵੇ। ਅੱਜ ਜਿਹੜੇ ਬੱਚੇ ਸਮਝਦਾਰ ਹੋਏ ਨੇ, ਅੱਜ ਜਿਹੜੇ ਬੱਚੇ ਜੰਮੇ ਨੇ, ਉਹਨਾਂ ਨੇ ਹਜੇ ਤਾਂ ਬਾਣੀ ਪੜ੍ਹਨੀ ਹੈ, ਬਾਣੀ ਤੋਂ ਸਿੱਖਿਆਵਾਂ ਲੈਣੀਆਂ ਨੇ, ਪ੍ਰੇਰਿਤ ਹੋਣਾ। ਸੋ ਅਸੀਂ ਇਸ ਕਰਕੇ ਕਿ ਉਹ ਕਿਸੇ ਖਾਸ ਬੰਦੇ ਦਾ ਚੈਨਲ ਹੈ ਅਤੇ ਉਸ ਬੰਦੇ ਦਾ ਜਾਂ ਉਸ ਪਰਿਵਾਰ ਦਾ ਉਸ ਕਮੇਟੀ 'ਤੇ ਪ੍ਰਭਾਵ ਹੈ ਅਤੇ ਉਹਨਾਂ ਦੇ ਚੈਨਲ ਹੀ ਇਹ ਚਲਾਉਣਗੇ, ਇਹ ਨਹੀਂ ਹੋ ਸਕਦਾ। ਪਰ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਪੀ ਟੀ ਸੀ ਨੂੰ ਕੋਈ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਪੀ ਟੀ ਸੀ ਨੂੰ ਫ੍ਰੀ ਦੇ ਵਿੱਚ ਐਡ ਜਿਹੜੀ ਆ ਫੀਡ ਮਿਲੂਗੀ, ਉਹ ਉਸੇ ਟਾਈਮ 'ਤੇ ਗੁਰਬਾਣੀ ਚਲਾ ਸਕਦੇ ਨੇ। ਮੈਂ ਉਹਨਾਂ ਨੂੰ ਕਦੋਂ ਰੋਕਦਾ ਜੀ, ਮੈਂ ਤਾਂ ਇਹ ਕਹਿੰਦਾ ਕਿ ਬਾਕੀਆਂ ਨੂੰ ਵੀ ਸ਼ੁਰੂ ਕਰੋ, ਬਾਕੀਆਂ ਦਾ ਵੀ ਉਨਾ ਹੀ, ਉਹਨਾਂ ਦੀ ਆਪਣੀ ਰੀਚ ਹੈ, ਕਿਸੇ ਦੀ ਆਪਣੀ ਰੀਚ ਹੈ, ਕੋਈ ਨੌਰਥ ਇੰਡੀਆ ਚੱਲਦਾ, ਕੋਈ ਸਾਊਥ ਇੰਡੀਆ ਚੱਲਦਾ, ਕੋਈ ਥਾਈਲੈਂਡ ਚੱਲਦਾ ਚੈਨਲ, ਕੋਈ ਇਕੱਲੇ ਕਨੇਡਾ ਚੱਲਦਾ, ਕੋਈ UK ਚੱਲਦਾ, ਆਪਣੀ ਆਪਣੀ ਰੀਚ ਹੈ ਸਾਰਿਆਂ ਦੀ। ਸੋ ਜਿੱਥੇ ਵੀ ਰੀਚ ਹੋਵੇ ਤਾਂ ਸਾਡੇ ਗੁਰੂ ਸਾਹਿਬ ਦੀ ਰੀਚ ਉੱਥੇ ਤੱਕ ਜਾਵੇ, ਸਾਡੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਗੁਰਬਾਣੀ ਰਾਹੀਂ ਉਸ ਤੱਕ ਜਾਣੀਆਂ ਚਾਹੀਦੀਆਂ ਨੇ। ਆਹ ਮਕਸਦ ਹੈ ਜੀ, ਹੋਰ ਕੋਈ ਨਾ ਹੀ ਕੋਈ ਕਦੇ, ਨਾ ਤਾਂ ਧਰਮ ਦੇ ਨਾਂ 'ਤੇ ਅਸੀਂ ਵੋਟਾਂ ਮੰਗ ਰਹੇ ਹਾਂ ਸਰ, ਅਸੀਂ ਤਾਂ ਬਿਜਲੀ ਦੇ ਨਾਂ 'ਤੇ, ਅਸੀਂ ਤਾਂ ਸਕੂਲਾਂ ਦੇ ਨਾਂ 'ਤੇ, ਮੁਹੱਲਾ ਕਲੀਨਿਕਾਂ ਦੇ ਨਾਂ 'ਤੇ ਵੋਟਾਂ ਮੰਗਦੇ ਹਾਂ। ਸੁੱਖੀ ਜੀ ਬੈਠੇ ਨੇ ਜਲੰਧਰ ਲੜੇ ਸੀ ਇਲੈਕਸ਼ਨ, ਅਸੀਂ ਤਾਂ ਕਦੇ ਨਹੀਂ ਕਿਹਾ ਕਿ ਕਿਸੇ ਜਾਤੀ ਨੂੰ ਪਾਓ ਜਾਂ ਫਲਾਨੀ ਜਾਤੀ ਜਾਂ ਧਰਮ ਨੂੰ ਪਾਓ ਜਾਂ ਕਰੋ, ਅਸੀਂ ਆਪਣਾ ਪ੍ਰਚਾਰ ਕੀਤਾ, ਇਹਨਾਂ ਨੇ ਆਪਣਾ ਕੀਤਾ। ਲੋਕਤੰਤਰ ਹੈ, ਲੋਕਤੰਤਰ ਨੇ, ਹਾਂ ਉਮੀਦ ਸਾਰਿਆਂ ਨੂੰ ਹੁੰਦੀ ਹੈ, ਉਹ ਤਾਂ ਮਸ਼ੀਨਾਂ ਆਖਰੀ ਮਸ਼ੀਨ ਖੋਲ੍ਹਣ ਤੱਕ ਵੀ ਉਮੀਦ ਤਾਂ ਜਾਗਦੀ ਰਹਿਣੀ ਚਾਹੀਦੀ ਹੈ, ਉਮੀਦ 'ਤੇ ਦੁਨੀਆ ਕਾਇਮ ਹੈ। ਸੋ
ਸਾਨੂੰ ਲੋਕਾਂ ਨੇ ਸਾਡੇ ਲੋਕਾਂ ਨੇ ਕੰਮਾਂ ਨੂੰ ਪਸੰਦ ਕਰ ਲਿਆ, ਸੋ ਅਸੀਂ ਕਦੇ ਕਿਸੇ ਧਰਮ 'ਚ ਕੋਈ ਦਖਲ ਨਹੀਂ ਦਿੰਦੇ। ਅਸੀਂ ਤਾਂ ਚਾਹੁੰਦੇ ਹਾਂ ਸਾਰੇ ਧਰਮ, ਜੇ ਕਿਸੇ ਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਨਿੰਮ ਦੇ ਦਰਖਤ ਨੂੰ ਪੂਜ ਕੇ ਕਿਸੇ ਨੂੰ ਸੰਤੁਸ਼ਟੀ ਮਿਲਦੀ ਹੈ, ਤਾਂ ਮੈਨੂੰ ਕੋਈ ਹੱਕ ਨਹੀਂ ਇਹ ਕਹਿਣ ਦਾ ਕਿ ਤੇਰੇ ਨਿੰਮ ਨਾਲੋਂ ਮੇਰੀ ਟਾਹਲੀ ਜ਼ਿਆਦਾ ਵਧੀਆ। ਉਹਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਮਿਲਣ ਦਿਉ, ਉਹਦੀ ਜਿੱਥੇ ਲੱਗੀ ਹੈ ਤਾਂ ਲੱਗੀ ਰਹਿਣ ਦਿਉ। ਸੋ ਇਸ ਕਰਕੇ ਸਾਡੇ ਕੋਲ ਇੱਕ ਸ਼ਬਦ ਗੁਰੂ ਹੈ, ਉਹ ਕਿਸੇ ਹੋਰ ਦੁਨੀਆ ਦੇ ਧਰਮ ਕੋਲ ਹੈ ਨਹੀਂ, ਸਾਡੇ ਕੋਲ ਇੱਕ ਸ਼ਬਦ ਗੁਰੂ ਹੈ, ਜੋ ਜਿਹਦੇ ਕੋਈ ਵੀ ਅੰਗ ਨੂੰ ਪੜ੍ਹੋਗੇ ਤਾਂ ਵਿਸਥਾਰ ਕਰਨ ਵਾਸਤੇ 2-2 ਮਹੀਨੇ ਲੱਗ ਸਕਦੇ ਨੇ। ਉਹਦਾ ਪ੍ਰਚਾਰ ਪ੍ਰਸਾਰ ਹੋਣਾ ਚਾਹੀਦਾ। 550 ਸਾਲ ਪਹਿਲਾਂ ਲਿਖਿਆ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਾ ਤਾਂ ਉਸ ਵੇਲੇ ਕੋਈ ਫੈਕਟਰੀਆਂ ਹੋਣਗੀਆਂ ਜਿਹੜੀਆਂ ਧੂੰਆਂ ਕਰਦੀਆਂ ਹੋਣਗੀਆਂ, ਨਾ ਕੋਈ ਪਾਣੀ ਡੰਪ ਕਰਦਾ ਹੋਊਗਾ ਥੱਲੇ ਬੋਰ ਲਾ ਕੇ, ਨਾ ਹੀ ਕੋਈ ਸਪਰੇਅ ਕਰਦਾ ਹੋਊ ਮੋਨੋਕ੍ਰੋਟੋਫਾਸ ਦੀ ਉਸ ਵੇਲੇ, ਨਾ। ਉਸ ਵੇਲੇ ਲਿਖਿਆ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨੇ ਬਚਾ ਲਓ, ਹਵਾ ਪਾਣੀ ਧਰਤੀ। ਅੱਜ ਅਸੀਂ ਉਹ ਤਿੰਨਾਂ ਨਾਲ ਜੂਝ ਰਹੇ ਹਾਂ ਕਿ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਉਹ ਬਾਣੀ ਜੋ ਰਵਿੰਦਰ ਨਾਥ ਟੈਗੋਰ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਨੈਸ਼ਨਲ ਐਂਥਮ ਲਿਖਤਾ ਜਨਗਣਮਨ, ਬਹੁਤ ਵਧੀਆ ਨੈਸ਼ਨਲ, ਤੁਸੀਂ ਵਰਲਡ ਐਂਥਮ ਲਿਖ ਦਿਓ, ਤਾਂ ਰਵਿੰਦਰ ਨਾਥ ਟੈਗੋਰ ਜੀ ਦਾ ਜਵਾਬ ਸੀ ਕਿ ਵਰਲਡ ਐਂਥਮ ਤਾਂ ਆਲਰੇਡੀ ਗੁਰੂ ਨਾਨਕ ਸਾਹਿਬ ਲਿਖ ਗਏ, ਜਿਹੜਾ ਆਰਤ ਆ ਉਹਦੇ ਵਿੱਚ ਲੱਖਾਂ ਪਤਾਲ ਲੱਖਾਂ ਸੂਰਜ, ਉਹ ਵਰਲਡ ਐਂਥਮ ਤਾਂ ਗੁਰੂ ਨਾਨਕ ਸਾਹਿਬ ਲਿਖ ਗਏ। ਸੋ ਜਿਹੜੀ ਬਾਣੀ ਦੇ ਵਿੱਚ ਵਰਲਡ ਦਾ ਐਂਥਮ ਲਿਖਿਆ ਹੋਇਆ ਤਾਂ ਪੂਰੀ ਵਰਲਡ ਦੇ ਵਿੱਚ ਕਿਉਂ ਨਹੀਂ ਜਾ ਸਕਦੀ ਉਹ, ਇੱਕੋ ਹੀ ਚੈਨਲ 'ਤੇ ਇੱਕੋ ਹੀ ਡਿਸ਼ 'ਤੇ ਜਾਂ ਇੱਕੋ ਹੀ ਇੱਕ ਟੀਵੀ 'ਤੇ ਕਿਉਂ ਮਹਿਦੂਦ ਹੈ, ਕਿਉਂ ਰਾਖਵੀਂ ਹੈ, ਗਲਤ ਗੱਲ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਪਵਿੱਤਰ ਗੁਰਬਾਣੀ ਘਰ ਘਰ ਜਾਵੇ, ਜਿੱਥੇ ਵੀ ਬੰਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ ਹੱਥ ਲਾਵੇ, ਮੋਬਾਈਲ ਨੂੰ ਹੱਥ ਲਾਵੇ ਗੁਰਬਾਣੀ ਆਵੇ, ਟੀਵੀ ਦਾ ਸੁੱਚ ਦੱਬੇ ਗੁਰਬਾਣੀ ਆਵੇ, ਰੇਡੀਓ ਦਾ ਸੁੱਚ ਦੱਬੇ ਗੁਰਬਾਣੀ ਆਵੇ। ਤਾਂ ਮੈਂ ਮਾਨਯੋਗ ਸਪੀਕਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬਹੁਤ ਹੀ ਪਵਿੱਤਰ ਸਦਨ ਦੇ ਵਿੱਚ ਔਰ ਬਹੁਤ ਹੀ ਪਵਿੱਤਰ ਜਿਹੜਾ ਡਿਬੇਟ ਹੈ ਉਹਦੇ 'ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ, ਔਰ ਮੈਂ ਆਪਣੇ ਆਪ ਨੂੰ ਵੱਡ ਭਾਗਾ ਸਮਝਦਾ ਕਿ ਜੇ ਕਿਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਇਹ ਬਿੱਲ ਜਿਹੜਾ ਸਰਬਸੰਮਤੀ ਨਾਲ ਪਾਸ ਹੋਵੇ, ਅਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ ਮਹੀਨੇ ਬਾਅਦ ਅਸੀਂ ਸਾਡੀ ਗੁਰੂਆਂ ਦੀ ਜਿਹੜੀ ਗੁਰਬਾਣੀ ਹੈ ਉਹਨੂੰ ਜਿੱਧਰ ਨੂੰ ਮੂੰਹ ਕਰੀਏ ਬਸ ਸਾਨੂੰ ਗੁਰਬਾਣੀ ਸੁਣੇ। ਅਤੇ ਇਹੀ ਮੈਂ ਤੁਹਾਡੇ ਸਾਹਮਣੇ ਕਹਿਣਾ ਸੀਗਾ, ਔਰ ਮੈਂ ਹੁਣ ਬਿੱਲ ਪਾਸ ਕਰਨ ਸੰਬੰਧੀ ਮੈਂ ਤੁਹਾਡੇ ਤੋਂ ਇਜਾਜ਼ਤ ਵੀ ਲਊਂਗਾ, ਅਤੇ ਤੁਸੀਂ ਮੈਨੂੰ ਮੌਕਾ ਦਿੱਤਾ ਬੋਲਣ ਲਈ, ਔਰ ਬਹੁਤ ਬਹੁਤ ਤੁਹਾਡਾ ਧੰਨਵਾਦ। ਥੈਂਕ ਯੂ ਮੁੱਖ ਮੰਤਰੀ ਸਾਹਿਬ। ਪ੍ਰਸ਼ਨ ਹੈ ਕਿ ਸਿੱਖ ਗੁਰਦੁਆਰਾ ਸੋਧਨਾ ਬਿੱਲ 2023 'ਤੇ ਤੁਰੰਤ ਵਿਚਾਰ ਕੀਤਾ ਜਾਵੇ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਇਹਨੂੰ ਹਾਂ ਕਹਿਣ, ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਇਹਨੂੰ ਨਾ ਕਹਿਣ। ਹੈਂਜੀ ਯਾਰੀ ਸਾਹਿਬ, ਅੱਛਾ ਨਾ ਹੈ ਜੀ, ਨਾ ਪਰ ਠੀਕ, ਮੈਂ ਸਮਝਦਾ ਹਾਂ ਕਿ ਹਾਂ ਪਖਰੀ ਜਿੱਤ ਹੈ, ਹਾਂ ਪਖਰੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ताज़ा अपडेट्स और बड़ी खबरों के लिए सब्सक्राइब करें आज प्रकाश टीवी और बेल आइकन दबाना ना भूलें।